खबर लेने गुरदासपुर तो जिथे बटाला शहर च अज सवेरे उस वेले माहौल गरमा गया जद गुरु नानक नगर इलाके दे लोकां नूं मिलण वाली सरकारी कणक दी डिपो होल्डर वल्लों सही ढंग नाल वंड नहीं हो रही सी अते इस दे चलदिआं लाभपात्रियां वल्लों डिपो होल्डर दे खिलाफ पाया गया रौला अते इह जानकारी मिलदे मौके ते MLA बटाला अमन शेर सिंह शहरी कलसी पहुंचे अते उन्हां आख्या कि हुण नहीं बर्दाश्त कीता जावेगा हुण लिया जावेगा एक्शन उते ही मौके ते फूड सप्लाई विभाग दे अधिकारियां दी भी कीती झाड़ अते मौके ते पुलिस अधिकारियां नूं कानूनी कार्रवाई करन दे कीते आदेश उधर डिपो होल्डर ने खुद नूं बेकसूर दस्या अते उसदा कहना सी कि सरकार वल्लों जिन्नी कणक भेजी जा रही है ओह उस अनुसार ही वंड कर रहे ने बटाला दे गुरु नानक नगर इलाके च अज सरकारी डिपो होल्डरां वल्लों सरकार वल्लों दित्ती कणक वाली मुफ्त कणक दीआं पर्चियां कट्टियां जा रहीआं सन तां उत्थे वड्डी गिणती च इकट्ठे होए लोक जिन्हां च वड्डी गिणती च औरतां सन ने विरोध जताया कि उन्हां नूं डिपो होल्डर वल्लों हर वार घट कणक दित्ती जांदी है ते इस वार भी ओही उन्हां नाल हो रहा है इस मामले दी जानकारी जिवें ही बटाला दे MLA अमन शेर सिंह शहरी कलसी नूं मिली तां ओह उत्थे मौके ते पहुंचे ते लोकां दा विरोध देखदे उन्हां फूड सप्लाई विभाग ते पुलिस दे अधिकारियां नूं भी मौके ते बुलाया उत्थे ही MLA ने लोकां नूं इस मामले दी पुलिस च लिखती शिकायत दर्ज करवाउण दी गल करदे पुलिस अधिकारियां नूं कड़ी कार्रवाई करन दे आदेश दित्ते ने इस मौके होर की गल्लबात होई है आओ अपना पैसा कठा कर कणक जी बाद बेचते है बेचन तो बाद मैं एक गल बाकिया भी कहना चाहना जी कणक खरीदते ने जां इह कणक लैंदे ने सोच के लियो हुण उस तों बाद कारवाई उहनां ते नहीं हाँ करता इंस्पैक्टर आ गए मौके ते बयान लिखण लगे ने जिहड़ा जिहड़ा बंदा गलत करेगा संगत आ लोक आ लोकां ते फैसला ठीक है ना हर डिपो दी कणक घटदी आ देखो शुरुआत शुरू आ मैं तो इक्को गल कहना वेखो जिहड़े साडे डिपो होल्डर बेचारे नहीं काम कर सकते उहनां नूं लगदा वी साडे लई काम करना औखा साडे लई खर्चा कढ़णा औखा छड्ड दे आ सतनाम वीर साडा खलोता भरा साडा सेवा करता है इहदी जिम्मेवारी ला दी आपां ये वो बंदे ने जिहड़े कोलों दान करदे ने इहनां दी जिम्मेवारी ला दी ना करो कम आ बाकी होर आ बजुर्ग आ आम बंदे ने साडे कम करन नूं तैयार बैठे ने सारे इह हुंदा कि पर्ची कट्ट लैंदे ने रीजन की हुंदा पर्ची कट्टदी ओ ਕਿਸੇ ਦੀ ਗਵਾਚ ਜਾਂਦੀ ਆ ਕਿਸੇ ਦੀ ਗੱਲ ਸੜ ਜਾਂਦੀ ਕਿਸੇ ਦੇ ਨੰਬਰ ਮਿਟ ਜਾਂਦੇ ਨੇ ਉਸ ਤੋਂ ਬਾਅਦ ਕਹੇ ਇਹਦੇ ਨੰਬਰ ਹੈ ਨਹੀਂ ਆ ਤੇ ਕਣਕ ਹੈ ਕਣਕ ਨਹੀਂ ਮਿਲਦੀ ਕਿਸੇ ਵੇਲੇ ਪਰਚੀ ਦੇ ਸਿਰਫ ਇਹ ਵੀ ਆਪਾਂ ਇਹਨੂੰ ਇਮੀਡੀਏਟਲੀ ਕਰਾਂਗੇ ਆ ਹੁਣ ਜਿਸ ਤਰ੍ਹਾਂ ਅੱਜ ਇੱਕ ਕੰਮ ਕੀਤਾ ਠੀਕ ਆ ਇਸ ਤੋਂ ਬਾਅਦ ਹੁਣ ਜਿਹੜਾ ਜਿਹੜਾ ਆਫੀਸਰ ਇਹਦੇ 'ਚ ਕਮੀ ਮਹਿਸੂਸ ਕਰੂਗਾ ਜਿਹੜਾ ਜਿਹੜਾ ਵੇਖੋ ਟਾਈਮ ਦੇ ਦਿੱਤਾ ਹੈ ਵੀ ਆਪੇ ਸੈੱਟ ਹੋ ਜਾਊ ਆਪੇ ਸੈੱਟ ਕਰ ਲਓ ਪਰ ਨਹੀਂ ਹੁਣ ਸਾਨੂੰ ਕਰਨਾ ਹੀ ਪੈਣਾ ਵਾ ਉਸ ਤਰ੍ਹਾਂ ਗੱਲ ਨਹੀਂ ਬਣਨੀ ਹੁਣ ਮੈਨੂੰ ਲੋਕਾਂ ਨੇ ਜਿਤਾਇਆ ਮੇਰੇ ਸ਼ਹਿਰ ਦਿਆਂ ਨੇ ਇਹਨਾਂ ਦੀ ਮੈਂ 24 ਘੰਟੇ ਹਾਜ਼ਰ ਹਾਂ ਔਰ ਇਹਨਾਂ ਦੀ ਜ਼ਿੰਮੇਵਾਰੀ ਮੇਰੀ ਜ਼ਿੰਮੇਵਾਰੀ ਹੈ ਜਿਹੜਾ ਕਿਸੇ ਗਰੀਬ ਦਾ ਹੱਕ ਮਾਰੂਗਾ ਔਰ ਦਾ ਤੇ ਪਤਾ ਨਹੀਂ ਉੱਥੇ ਪਰ ਸ਼ਹਿਰੀ ਕਲਸੀ ਜਦੋਂ ਖੜਾ ਹੋ ਕੀ ਨਾਮ ਤੁਹਾਡਾ ਮੇਰਾ ਨਾਮ ਸੰਦੀਪ ਮੈਂ ਨਾ ਬਾਈਡਨ ਕਿੱਥੇ ਰਹਿੰਦੇ ਹੋ ਪਿੱਛੇ ਕੋਲ ਅੰਕਲ ਡਿਪੋਰਟ ਤੁਹਾਡਾ ਵਾ ਹਾਂਜੀ ਮੇਰੇ ਬੈਠਣਾ ਕੀ ਨਾਮ ਉਹਨਾਂ ਦਾ ਸ਼ੰਕਰ ਸ਼ਰਮਾ ਅੱਛਾ ਭਾਈ ਭਾਜੀ ਕੋਈ ਕਣਕ ਨਹੀਂ ਘੜ ਦਿੱਤੀ ਜਿੰਨੀ ਉਹਦੀ ਪਰਚੀ ਨਿਕਲਦੀ ਆ ਉਥੋਂ ਉਹਨਾਂ ਦੇ ਜੀ ਨਾ ਜ਼ਿਆਦਾ ਚੜੇ ਆ ਉਹ ਜੀ ਕੱਟੇ ਗਏ ਇਨਕੁਆਇਰੀ ਦੇ ਮੁਤਾਬਕ ਆਪਾਂ ਜਿੰਨੀ ਪਰਚੀ ਨਿਕਲੀ ਆ ਜੇ ਕਿਸੇ ਦੇ 3 ਜੀ ਆ 4 ਜੀ ਆ ਜਿਹੜੇ ਵਿਆਹੇ ਜੀ ਕੱਟੇ ਗਏ ਆ ਅਸੀਂ ਉਹਨਾਂ ਦੀ ਕਣਕ ਕੱਟੀ ਆ ਬਾਕੀ ਇਹ ਕਣਕ ਬੁਰੀ ਦਿੱਤੀ ਆ ਇਹ ਹੁਣ ਮੰਗਣਦੇ ਵੀ ਸਾਨੂੰ ਜਿਹੜੇ ਜੀ ਸਾਡੇ ਕੱਟੇ ਗਏ ਉਹਨਾਂ ਦੀ ਕਣਕ ਦਿਓ ਉਹ ਨਹੀਂ ਸਾਨੂੰ ਪਿੱਛੋਂ ਬੋਲ ਲਾਉਂਦਾ ਜੀ ਪਰਚੀਆਂ ਦੇ 4-4 ਬੋਰੀਆਂ ਹੁਣ 3-3 ਭਾਜੀ ਜਿੰਨੀ ਪਰਚੀ ਦੇ ਨਿਕਲੀ ਉਹ ਜਾਣ ਪੁਰਾਣੇ ਲੈਂਦੇ ਸਾਡੇ ਕੋਲ ਜ਼ਿਆਦਾ ਹੁਣ ਜਿਹੜੇ ਜੀ ਵਿਆਹੇ ਗਏ ਲੜਕੀਆਂ ਵਿਆਹੀਆਂ ਗਈਆਂ ਆ ਜਾਂ ਕੋਈ ਜਿਹਨਾਂ ਦੀ ਡੈਥ ਹੋ ਗਈ ਆ ਅਸੀਂ ਉਹਨਾਂ ਦੀ ਕਾਰਡ ਪਿੱਛੋਂ ਕੱਟ ਕੇ ਆਏ ਇਨਕੁਆਇਰੀ ਕਰਾਈ ਆ ਆਮ ਆਦਮੀ ਪਾਰਟੀ ਸਰਕਾਰ ਨੇ ਹੁਣ ਦੁਬਾਰਾ ਉਹਦੇ ਕਰਕੇ ਕਾਰਡ ਨਾ ਕੱਟੇ ਗਏ ਆ ਨਾ ਜਿੰਨੇ ਕੱਟੇ ਗਏ ਉਹ ਹਿਸਾਬ ਨਾਲ ਆਪਾਂ ਕਣਕ ਦੇ ਇਹਨਾਂ ਦੇ ਕਹਿਣਾ ਕਿ ਮੰਨ ਲਓ ਹੋ ਜੇ ਪਰਚੀ ਕੱਟੀ ਆ ਨਾ ਹਾਂਜੀ ਪਰਚੀ ਦੇ 4 ਜੀ ਦੀ ਕਣਕ ਲਿਖੀ ਆ ਹਾਂਜੀ 4 ਜੀ ਦੀ ਕਣਕ ਲਿਖਣ ਦੇ ਬਾਵਜੂਦ ਵੀ 3 ਬੋਰੀਆਂ ਮਿਲ ਗਈਆਂ ਭਾਜੀ ਉਹ ਕਿਸੇ ਨੂੰ ਨਹੀਂ ਦਿੱਤੀ ਇਹ ਪੁਰਾਣੀ ਕਣਕ ਆਪਣੀ ਮੰਗਦੇ ਤੇ ਜਿਹੜੀ ਸਾਡੀ ਜਿਹਦਾ ਹੁਣ 5 ਜੀ ਪਹਿਲਾਂ ਮਿਲਦੇ ਸੀ 5 ਜੀ ਹੋਣ ਦਿਓ ਇੱਕ ਸਾਡਾ ਦੇਖੋ ਜੀ ਡਿਪੂ ਹੋਟਲ ਵਿਚਾਰੇ ਕੀ ਕਰਨ ਆਪਾਂ ਕਣਕ ਕੋਈ ਘਰ ਨਹੀਂ ਦਿੱਤੀ ਲੇਕਿਨ ਸਾਡਾ ਕਿਰਾਇਆ ਵੀ ਨਹੀਂ ਆਉਂਦਾ ਨਾ ਸਾਨੂੰ ਕੋਈ ਕਮਿਸ਼ਨ ਆਉਂਦੀ ਆ 7,000 ਰੁਪਏ ਇੱਕ ਟਰਾਲੀ ਦਾ ਕਿਰਾਇਆ ਆ ਜੇ 2 ਟਰਾਲੀਆਂ 14,000 ਰੁਪਇਆ ਉਹ ਕੋਲੋਂ ਦੇ ਕੇ ਕਿਹੜਾ ਬੰਦਾ ਫਰੀ ਦੀ ਤੁਸੀਂ ਛੱਡ ਦਿਓ ਫੇ ਡਿਪੂ ਹਾਂਜੀ ਡਿਪੂ ਛੱਡ ਹਾਂਜੀ ਛੱਡ ਦੇਣਾ ਭਾਈ ਡਿਪੂ ਸਾਡੇ ਕੋਲ MLA ਸਾਹਿਬ ਆਏ ਸਨ ਉਹ ਕਹਿੰਦੇ MLA ਸਾਹਿਬ ਨੂੰ ਹੀ ਫਾਲਤੂ ਦਾ ਥੋੜਾ ਕਰ ਸਕਦੇ ਆ MLA ਸਾਹਿਬ ਨਹੀਂ ਤੁਹਾਨੂੰ ਕੁਝ ਫਾਰਦੇ
ਤੁਹਾਨੂੰ ਕੁਛ ਕਹਿ ਕੇ ਲੋਕਾਂ ਦੀ ਸੁਣਨੀ ਉਹਨਾਂ ਨੇ ਸਾਨੂੰ ਕੋਈ ਨਾ ਬਾਤ ਗੱਲ ਕੀਤੀ ਆ ਉਹਨੇ ਕਿਹਾ ਕਣਕ ਪੂਰੀ ਦਿਓ ਆਪਾਂ ਕਿਹਾ ਪਰਚਾਈ ਮਸ਼ੀਨ ਲੈ ਆਵਾਂਗੇ ਮਸ਼ੀਨ ਦੇ ਹਿਸਾਬ ਜਿੰਨੀ ਪਰਚੀ ਨਿਕਲੀ ਨਾਲ ਨਾਲ ਦੇ ਚੌਲਾ ਪਾਉਂਦੇ ਲੋਕੀ ਜਿਹਨਾਂ ਦੇ ਜੀ ਕੱਟੇ ਗਏ ਉਹੀ ਪਾਉਂਦੇ ਆ ਆਪਾਂ ਨਹੀਂ ਕੱਟੇ ਜੇ ਕਿ ਲੋਕਾਂ ਦੇ ਬੱਚੇ ਕੈਨੇਡਾ ਗਏ ਆ ਯੂਕੇ ਗਏ ਆ ਉਹ ਇਸ ਕਰਕੇ ਲੋਕਾਂ ਨੇ ਇਨਕੁਆਇਰੀ ਕੀਤੀ ਆ ਇਨਕੁਆਇਰੀ ਵਿੱਚ ਉਹ ਨਾ ਕੱਟੇ ਗਏ ਸਾਰੇ ਉਹਦੇ ਮੁਤਾਬਕ ਆਪਾਂ ਕਣਕ ਦੇ ਕੱਲ੍ਹ ਹੀ ਇਹਨੇ ਕਹਿ ਤਾ MLA ਸਾਹਿਬ ਨੂੰ ਕਿ ਤੁਹਾਡੇ ਬੰਦੇ ਆਉਣਗੇ ਨਾਲ ਉਹ ਕਣਕ ਵੰਡਾ ਦਾਂਗੇ ਆਪਾਂ ਆਪਣੀ ਮਸ਼ੀਨ ਲਾਵਾਂਗੇ ਮਸ਼ੀਨ ਤੋਂ ਜਿੰਨੀ ਨਿਕਲੂਗੀ ਮਸ਼ੀਨ ਤੇ ਫਿੰਗਰ ਫੇਰ ਲਵਾ ਲਾਂਗੇ ਉਹਦੇ ਹਿਸਾਬ ਨਾਲ ਜਿੰਨੀ ਨਿਕਲੀ ਗਈ ਲੋਕਾਂ ਦੇ ਹਿਸਾਬ ਕਣਕ ਘੱਟ ਦਿੰਦਾ ਜੇ ਮੈਂ ਕਿਹਾ ਸੀ ਮੈਂ ਪਹਿਲਾਂ ਓਲੈਂਡ ਤੇ ਕਣਕ ਲੱਗੀ ਸੀ ਨਾ ਤੇ ਮੇਰੇ ਮੁੰਡੇ ਦਾ ਕਾਰ ਇੱਥੇ ਆਏ ਤੇ ਇਹਨਾਂ ਨੇ ਅੱਖ ਦੇ ਨਾਲ ਸਾਰਾ ਮਾਰਿਆ ਜਾ ਰਹੇ ਆਪਾਂ ਧੋ ਕੇ ਕੱਟੇ ਗਏ ਜਾ ਰਿਹਾ ਮੈਂ ਇੱਕ ਕੱਟ ਦਿੱਤਾ ਕਿ ਪੂਰੀ ਉਹ ਕਣਕ ਦੀ ਮੈਂ ਅੰਮ੍ਰਿਤਪਾਲ ਤਿੰਨ ਵਾਰੀ ਗਈ ਹਾਂ ਕਣਕ ਨਹੀਂ ਦੇਣ ਦਿਆ ਉਹ ਤੋੜਾ ਕਣਕ ਉਹ ਨਾ ਨਾ ਤਿੰਨ ਤੋੜੇ ਤੇ ਦੋ ਦੋ ਤੋੜੇ ਦੇਣ ਦੇ ਕਿਹਨਾਂ ਕਿੰਨੀ ਦੇਰ ਤੋਂ ਪ੍ਰੋਬਲਮ ਕਰਦੀ ਵੀ ਤੁਸੀਂ ਇਹ ਉਹ ਤਿੰਨ ਕਿ ਹੋ ਗਿਆ ਇਹ ਕੋ ਤੋੜਾ ਲੈਣਾ ਮੈਂ ਉਹ ਕਣਕ ਦਾ ਤੇ ਤਿੰਨ ਦੇ ਮੁੰਡਿਆਂ ਦਾ ਨਾਂ ਇੱਥੇ ਲਿਖੇ ਦਾ ਨਾ ਉਹਨਾਂ ਦੀ ਆਏ ਨਹੀਂ ਮਿਲੀ ਇਹਦੇ ਕਿੰਨੇ ਤੋੜੇ ਮਿਲੇ ਆ ਤੁਹਾਨੂੰ ਮੈਨੂੰ ਆਇਆ ਕੋਈ ਵੀ ਨਹੀਂ ਮਿਲਿਆ ਇੱਕ ਤੋੜਾ ਤਿੰਨ ਤੋੜੇ ਮਿਲੇ ਸੀ ਮੈਨੂੰ ਚਾਰ ਤੋੜੇ ਆਉਣੇ ਹਨਾ ਤਿੰਨ ਦਿੱਤੇ ਸੀ ਮੇਰਾ ਨਾਮ ਭਾਈ ਗੁਰਜੀਤ ਸਿੰਘ ਕਿੱਥੇ ਰਹਿੰਦੇ ਹੋ ਨਹੀਂ ਇਹ ਸਿੰਬਲ ਚੌਂਕ ਅੱਛਾ ਕੀ ਪ੍ਰੋਬਲਮ ਹੈ ਭਾਈ ਪ੍ਰੋਬਲਮ ਇਹ ਹੈ ਕਿ ਕਣਕ ਘਟ ਦਿੱਤੀ ਗਈ ਹੈ ਇਹ ਭਾਈ ਜਿਹੜੇ ਬੈਕਰੀ ਇਹ ਪਹਿਲਾਂ ਮੈਂ ਪਰਚੀ ਦਿੱਤੀ ਇਹਨਾਂ ਨੂੰ ਤੇ ਮੈਨੂੰ ਕਹਿੰਦੇ ਵੀ ਦੋ ਤੋੜੇ ਦੇਣੇ ਆ ਚਾਰ ਤੋੜੇ ਬਣਦੇ ਹੀ ਫਿਰ ਇਹਨਾਂ ਤਿੰਨ ਦਿੱਤੇ ਤੋੜੇ ਧੋਣੇ ਸੇ ਅੱਗੇ ਸਾਡੇ ਕਰ ਲਿਆ ਅੱਛਾ ਸਾਰੀ ਗੱਲ ਸਿਆ ਕੀ ਕਹਿ ਰਹੇ ਹੋ ਉਹ ਸਿਰਫ ਇਹੋ ਕਹਿੰਦੇ ਵੀ ਕਣਕ ਪੂਰੀ ਦੋ ਇਹਨਾਂ ਸਾਰੀ ਇਹੀ ਕਹਿ ਗਏ ਹੁਣ ਵੇਖੋ ਹੁਣ ਕੱਲ ਨਹੀਂ ਜਾਈ ਕਾਰਵਾਈ ਕਰਨੀ ਦਿੰਦੇ ਆ ਪਹਿਲੀ ਗੱਲ ਤਾਂ ਮੈਨੂੰ ਲੋਕਡਾਊਨ ਤੋਂ ਬਾਅਦ ਦੀ ਕਣਕ ਮਿਲੀ ਨਹੀਂ ਆ ਦੋ ਵਾਰੀ ਮੈਂ ਪਰਚੀ ਪਾੜ ਕੇ ਇਹਨਾਂ ਦੇ ਮੂੰਹ 'ਤੇ ਮਾਰ ਕੇ ਗਈ ਹਾਂ ਦੋ ਵਾਰੀ ਇਹਨਾਂ ਪਰਚੀ ਕੱਟ ਲਈ ਆ ਤੀਜੀ ਵਾਰ ਪਰਚੀ ਕੱਟੀ ਆ ਫਿਰ ਨਹੀਂ ਮਿਲੀ ਮੈਨੂੰ ਤਿੰਨ ਵਾਰੀ ਹੋ ਗਿਆ ਮੈਨੂੰ ਲੋਕਡਾਊਨ ਦੀ ਬਾਅਦ 'ਚ ਕਣਕ ਨਹੀਂ ਮਿਲੀ ਕਿੰਨੀ ਮਿਲਦੀ ਸੀ ਮੈਨੂੰ ਪਹਿਲਾਂ 5 ਜੀਆਂ ਦੀ ਮਿਲਦੀ ਹੁਣ 4 ਜੀਆਂ ਦੀ ਮਿਲਦੀ ਉਹ ਵੀ ਘੱਟ ਹੀ ਮਿਲਦੀ ਅੱਛਾ ਉਹ ਵੀ ਮਤਲਬ ਆ ਜਿੰਨੀ ਦੀ ਲੋਕਡਾਊਨ ਤੋਂ ਬਾਅਦ ਮੈਨੂੰ ਮਿਲੀ ਨਹੀਂ ਆ ਇੱਕ ਵਾਰੀ ਮਿਲੀ ਆ ਉਸ ਤੋਂ ਬਾਅਦ ਮੈਂ ਦੋ ਵਾਰੀ ਪਰਚੀਆਂ ਪਾੜ ਕੇ ਨਾ ਮੂੰਹ ਮਾਰ ਕੇ ਗਈ ਮੈਂ ਨਾ ਕਿਹਾ ਮੈਂ ਕਿਹਾ ਮੈਂ ਤੁਹਾਡੀ ਰਿਪੋਰਟ ਲਿਖਾਣੀ ਹੈ ਕਿਤੇ ਲਿਖਾ ਦਿਓ ਹੁਣ ਕੋਈ ਡਰ ਇਹੋ ਜਿਹੇ ਗੱਲਾਂ ਕਰਦੇ ਆ ਡਿਪੋਰਟ ਦਾ ਨਾਮ ਕੀ ਹੈ ਡਿਪੋਰਟ ਐ ਫੈਕਟਰੀ ਵਾਲੇ ਕਹਿੰਦੇ ਫੈਕਟਰੀ ਵਾਲੇ ਕਹਿੰਦੇ ਸਾਰੇ ਕਿੱਥੇ ਪੈਂਦਾ ਫੈਕਟਰੀ ਦਾ ਨਾ ਬਾਹਰ ਫੈਕਟਰੀ ਬਾਹਰ ਦੀ ਫੈਕਟਰੀ ਐ ਫੈਕਟਰੀ ਐ ਐਮ ਲੱਗਦਾ ਬੰਦਾ ਇਹ ਚਾਚੂ ਨੇ ਕਹਿੰਦਾ ਉਹ ਗੁਰਦਾਸਪੁਰ ਤੋਂ ਲੱਕੀ ਰਾਜਪੂਤ ਦੀ ਰਿਪੋਰਟ।